ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰਿਆਂ ਦਾ ਸਾਡੇ YouTube ਚੈਨਲ 'ਤੇ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸਾਡੀ ਅੱਜ ਦੀ ਵੀਡੀਓ ਵੇਖ ਕੇ ਆਪਣੀ ਚੁੰਨੀ 'ਤੇ ਡਬਲ ਲੈਸ ਨੂੰ ਇੱਕ ਹੀ ਸਿਲਾਈ ਨਾਲ ਲਗਾਉਣਾ ਸਿੱਖ ਸਕਦੇ ਹੋ। ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜਾ ਸਾਡਾ ਦੁਪੱਟਾ ਹੈ, ਉਹ ਡਾਰਕ ਬਲੂ ਕਲਰ ਦਾ ਦੁਪੱਟਾ ਹੈ। ਉਹਦੇ ਉੱਪਰ ਅਸੀਂ ਲਗਾਉਣ ਵਾਸਤੇ ਦੋ ਤਰ੍ਹਾਂ ਦੀ ਲੈਸ ਲਈ ਹੈ, ਜਿਹੜੀ ਕਿ ਪਹਿਲਾਂ ਬਰੀਕ ਲੈਸ ਆ, ਜੋ ਕਿ ਮਾਰਕੀਟ ਵਿੱਚ ਸਾਨੂੰ ਆਮ ਤੌਰ 'ਤੇ ਮਿਲ ਜਾਂਦੀ ਹੈ। ਅਤੇ ਇਸ ਨੂੰ ਚੁੰਨੀ 'ਤੇ ਲਗਾਉਣ ਨਾਲ ਚੁੰਨੀ ਦੀ ਲੁੱਕ ਬਹੁਤ ਹੀ ਜ਼ਿਆਦਾ ਹੈਵੀ ਨਜ਼ਰ ਆਉਂਦੀ ਹੈ। ਦੁਪੱਟੇ ਉੱਤੇ ਲੈਸ ਲਗਾਉਣ ਲਈ ਸਾਨੂੰ ਤਕਰੀਬਨ 7 ਤੋਂ ਲੈ ਕੇ 7.5 ਮੀਟਰ ਲੈਸ ਦੀ ਲੋੜ ਹੁੰਦੀ ਹੈ, ਅਤੇ ਅਸੀਂ ਇਸ ਦੇ ਨਾਲ ਇੱਕ ਲੈਸ ਹੋਰ ਜੋੜ ਕੇ ਲਗਾਵਾਂਗੇ, ਜਿਸ ਨੂੰ ਅਸੀਂ ਇੱਕ ਹੀ ਸਿਲਾਈ ਵਿੱਚ ਲਗਾਵਾਂਗੇ। ਜਿਹੜੀ ਸਾਡੀ ਇਹ ਅਗਲੀ ਚੌੜੀ ਲੈਸ ਆ, ਜੋ ਕਿ 1 ਇੰਚ ਤੋਂ ਲੈ ਕੇ 1.5 ਇੰਚ ਤੱਕ ਚੌੜੀ ਆ। ਹੁਣ ਅਸੀਂ ਆਪਣੇ ਦੁਪੱਟੇ 'ਤੇ ਲੈਸ ਲਗਾਉਣੀ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਆਪਣੇ ਦੁਪੱਟੇ ਨੂੰ ਖੋਲ੍ਹ ਲਵਾਂਗੇ, ਉਹਦੀ ਬੈਕ ਸਾਈਡ ਉੱਪਰ ਰੱਖ ਲਵਾਂਗੇ। ਇਹ ਦੁਪੱਟਾ ਸਿੰਪਲ ਹੈ ਅਤੇ ਇਹਦੀ ਬੈਕ ਸਾਈਡ ਅਤੇ ਫਰੰਟ ਸਾਈਡ 'ਚ ਕੋਈ ਫਰਕ ਨਹੀਂ ਹੈ। ਇੱਕ ਸਾਈਡ ਅਸੀਂ ਉੱਪਰ ਰੱਖ ਲਵਾਂਗੇ ਬੈਕ ਸਾਈਡ ਸਮਝ ਕੇ। ਅਤੇ ਹੁਣ ਅਸੀਂ ਆਪਣੀ ਜਿਹੜੀ ਬਰੀਕ ਲੈਸ ਆ, ਉਹਨੂੰ ਸਭ ਤੋਂ ਪਹਿਲਾਂ ਇਹਦੀ ਕਿਨਾਰੀ 'ਤੇ ਬਿਲਕੁਲ ਕੋਰਨਰ 'ਤੇ ਲਿਆ ਕੇ ਵਿਛਾ ਕੇ ਵੇਖਾਂਗੇ। ਉਹ ਵੀ ਅੰਦਰਲੀ ਸਾਈਡ ਰੱਖਣੀ ਹੈ, ਤਾਂ ਕਿ ਜਿਹੜੀ ਕਿਨਾਰੀ ਆ, ਜੋ ਅਸੀਂ ਸਿਲਾਈ ਲਗਾਈ ਹੈ ਪਲਟ ਕੇ ਬਾਹਰ ਵਾਲੀ ਸਾਈਡ 'ਤੇ ਨਜ਼ਰ ਆਵੇ। ਹੁਣ ਅਸੀਂ ਆਪਣੀ ਦੂਸਰੀ ਲੈਸ ਨੂੰ ਇਹਦੇ ਉੱਪਰ ਰੱਖ ਕੇ ਹੀ ਮਸ਼ੀਨ 'ਤੇ ਸਿਲਾਈ ਲਗਾਵਾਂਗੇ। ਸਿਲਾਈ ਲਗਾਉਣ ਦੇ ਟਾਈਮ ਸਾਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਦੋਂ ਵੀ ਅਸੀਂ ਚੁੰਨੀ 'ਤੇ ਲੈਸ ਲਗਾਈ ਦੀ, ਕਦੀ ਵੀ ਆਪਣੇ ਦੁਪੱਟੇ ਨੂੰ ਖਿੱਚ ਕੇ ਬਿਲਕੁਲ ਵੀ ਨਹੀਂ ਲਗਾਉਣਾ, ਬਿਲਕੁਲ ਹੀ ਲੂਜ਼ ਰੱਖ ਕੇ ਲਗਾਉਣਾ ਹੈ, ਤਾਂ ਕਿ ਜਿਹੜੀ ਸਾਡਾ ਦੁਪੱਟਾ ਹੈ ਉਹਦੇ ਵਿੱਚ ਬਿਲਕੁਲ ਵੀ ਵਲ ਨਾ ਪੈਣ। ਇਸ ਤਰ੍ਹਾਂ ਕਰਦੇ ਹੋਏ ਆਰਾਮ ਨਾਲ ਬਿਲਕੁਲ ਹੀ ਸੌਫਟ ਹੱਥਾਂ ਨਾਲ ਅਸੀਂ ਆਪਣੇ ਦੁਪੱਟੇ ਦੀ ਇੱਕ ਸਾਈਡ 'ਤੇ ਪ੍ਰੋਪਰ ਸਟਿਚ ਲਗਾ ਲੈਣੇ ਆ। ਹੌਲੀ ਹੌਲੀ ਸਟਿਚ ਲਗਾਉਂਦੇ ਹੋਏ ਅਸੀਂ ਆਪਣੇ ਦੁਪੱਟੇ ਦੀ ਇੱਕ ਸਾਈਡ ਨੂੰ ਪ੍ਰੋਪਰ ਬਿਠਾ ਕੇ ਸਿਲਾਈ ਲਗਾ ਲਵਾਂਗੇ। ਇਸ ਤਰ੍ਹਾਂ ਕਰਦੇ ਹੋਏ ਪਹਿਲਾਂ ਅਸੀਂ ਆਪਣੀ ਬਰੀਕ ਲੈਸ ਨੂੰ ਵਿਛਾ ਕੇ ਫਿਰ ਚੌੜੀ ਲੈਸ ਨੂੰ ਬਿਲਕੁਲ ਕਿਨਾਰੇ ਉੱਪਰ ਰੱਖ ਕੇ ਤਕਰੀਬਨ ਕੱਪੜੇ ਜਾਂ ਆਪਣੀ ਚੁੰਨੀ ਦੇ ਅੱਧਾ ਇੰਚ ਦਾ ਦਬਾਅ ਲੈ ਕੇ ਉਹਦੇ ਉੱਪਰ ਆਰਾਮ ਨਾਲ ਸਿਲਾਈ ਲਗਾਉਂਦੇ ਜਾਣਾ ਹੈ। But I'm not ready to give in. ਇਸ ਤਰ੍ਹਾਂ ਅਸੀਂ ਆਪਣੀ ਬਰੀਕ ਲੈਸ ਨੂੰ ਚੁੰਨੀ ਦੇ ਕਿਨਾਰੇ ਉੱਪਰ ਰੱਖਦੇ ਹੋਏ ਤੇ ਚੌੜੀ ਲੈਸ ਨੂੰ ਬਿਲਕੁਲ ਉੱਪਰ ਉਹਦੇ ਰੱਖ ਕੇ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਕਰਕੇ ਅਸੀਂ ਬਿਲਕੁਲ ਕੋਰਨਰ ਤੱਕ ਪਹੁੰਚਣ ਤੋਂ ਪਹਿਲਾਂ ਅੱਧਾ ਇੰਚ ਤੱਕ ਛੱਡ ਦੇਵਾਂਗੇ। ਅਤੇ ਹੁਣ ਅਸੀਂ ਆਪਣੀ ਲੈਸ ਨੂੰ ਅਤੇ ਚੁੰਨੀ ਨੂੰ ਹੌਲੀ ਹੌਲੀ ਘੁਮਾਉਂਦੇ ਹੋਏ ਸਿਲਾਈ ਲਗਾਵਾਂਗੇ। ਇੱਥੇ ਅਸੀਂ ਯਾਦ ਰੱਖਣਾ ਹੈ ਕਿ ਚੁੰਨੀ ਨੂੰ ਬਿਲਕੁਲ ਵੀ ਖਿੱਚ ਕੇ ਨਹੀਂ ਲਗਾਉਣਾ, ਅਤੇ ਨਾ ਹੀ ਅਸੀਂ ਆਪਣੀ ਲੈਸ ਦੇ ਵਿੱਚ ਕੋਈ ਵੱਟ ਪਾ ਕੇ ਲਗਾਉਣੇ ਹਨ। ਇਸ ਤਰ੍ਹਾਂ ਹੌਲੀ ਹੌਲੀ ਘੁਮਾਉਂਦੇ ਹੋਏ ਸਟਿਚ ਲਗਾਉਂਦੇ ਹੋਏ ਅਸੀਂ ਆਪਣੀ ਪੂਰੀ ਸਾਈਡ 'ਤੇ ਸਟਿਚ ਲਗਾ ਲਵਾਂਗੇ। Should I be waiting? Feels like I've had too much of drama. ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਅਸੀਂ ਪਹਿਲਾਂ ਆਪਣੀ ਕਿਨਾਰੀ ਵਾਲੀ ਲੈਸ ਨੂੰ ਬਿਠਾਇਆ, ਫਿਰ ਉਹਦੇ ਉੱਪਰ ਅਸੀਂ ਚੌੜੀ ਲੈਸ ਨੂੰ ਸੈੱਟ ਕੀਤਾ, ਅਤੇ ਹੁਣ ਅਸੀਂ ਉਹਦੇ ਉੱਪਰ ਸਟਿਚ ਲਗਾਏ ਆ। ਇਸੇ ਤਰ੍ਹਾਂ ਅਸੀਂ ਆਪਣੀ ਪੂਰੀ ਸਾਈਡ ਨੂੰ ਕਵਰ ਕਰ ਲਵਾਂਗੇ। ਇਸ ਵਾਲੇ ਕੋਰਨਰ 'ਤੇ ਵੀ ਆ ਕੇ ਅਸੀਂ ਅੱਧਾ ਇੰਚ ਪਹਿਲਾਂ ਲਿਆ ਕੇ ਮਸ਼ੀਨ ਦੀ ਸੂਈ ਨੂੰ ਬਿਲਕੁਲ ਮਸ਼ੀਨ ਦੇ ਪੈਰ ਅੰਦਰ ਰੋਕ ਦੇਵਾਂਗੇ, ਅਤੇ ਹੌਲੀ ਹੌਲੀ ਆਪਣੀ ਲੈਸ ਨੂੰ ਅਤੇ ਦੁਪੱਟੇ ਨੂੰ ਘੁਮਾਉਂਦੇ ਹੋਏ ਉਸ ਦੇ ਉੱਪਰ ਸਟਿਚ
ਲਗਾਵਾਂਗੇ। I'm always trying to see through your flaws, 'cause I know that you got so much more to give. You made a real mess, but I miss you though, 'cause I can go to sleep when I'm alone again. Say you wanna fix our problems. How long should I be waiting? Feels like I've had too much of drama, but I'm not ready to give in. ਚੁੰਨੀ ਤੇ ਲੈਸ ਨੂੰ ਹੌਲੀ ਹੌਲੀ ਲਗਾਉਂਦੇ ਹੋਏ ਹੁਣ ਅਸੀਂ ਲਾਸਟ ਕੋਰਨਰ ਤੇ ਲਿਆ ਕੇ ਉਹਨੂੰ ਬਿਲਕੁਲ ਕੋਰਨਰ ਤੇ ਲਿਆ ਕੇ ਬਿਲਕੁਲ ਕੱਟ ਆਪਣੀ ਲੈਸ ਨੂੰ ਅਸੀਂ ਕੱਟ ਲਗਾ ਲਵਾਂਗੇ। ਇੱਥੋਂ ਅਸੀਂ ਆਪਣੀ ਮਸ਼ੀਨ ਤੋਂ ਇਹਨੂੰ ਬਾਹਰ ਕੱਢ ਲਵਾਂਗੇ। ਇੱਥੇ ਅਸੀਂ ਇਹਨੂੰ ਬਿਲਕੁਲ ਵੀ ਜੋੜਾਂਗੇ ਨਹੀਂ, ਕਿਉਂਕਿ ਅਸੀਂ ਇਹਨੂੰ ਫੋਲਡ ਕਰਕੇ ਸਿੱਧੇ ਵਾਲੇ ਪਾਸੇ ਲਿਆ ਕੇ ਸਿਲਾਈ ਲਗਾਉਣੀ ਆ। ਤੁਸੀਂ ਵੇਖ ਸਕਦੇ ਹੋ ਕਿ ਸਾਡੀ ਜਿਹੜੀ ਲੈਸ ਆ ਬਹੁਤ ਹੀ ਫਿਨਿਸ਼ਿੰਗ ਤੇ ਸਫਾਈ ਨਾਲ ਨਜ਼ਰ ਆ ਰਹੀ। ਹੁਣ ਅਸੀਂ ਇਹਨੂੰ ਪਲਟਾ ਕੇ ਸਿੱਧੇ ਵਾਲੇ ਪਾਸੇ ਬਿਠਾ ਕੇ ਸਿਲਾਈ ਲਗਾਵਾਂਗੇ, ਜਿਸ ਨਾਲ ਸਾਡੇ ਕੋਰਨਰ ਪਰਫੈਕਟਲੀ ਬੈਠ ਜਾਣਗੇ ਤੇ ਇੱਕਦਮ ਫਿਨਿਸ਼ਿੰਗ ਨਾਲ ਕੋਰਨਰ ਇਹਦੇ ਸੈੱਟ ਹੋ ਜਾਣਗੇ। ਹੁਣ ਅਸੀਂ ਚੁੰਨੀ ਦੇ ਇੱਕ ਪਾਸੇ ਤੋਂ ਸਿਲਾਈ ਸ਼ੁਰੂ ਕਰਕੇ ਇੱਕ ਕੋਰਨਰ ਤੇ ਲੈ ਕੇ ਜਾਵਾਂਗੇ। ਇੱਥੇ ਤੁਸੀਂ ਚੰਗੀ ਤਰ੍ਹਾਂ ਵੇਖਣਾ ਹੈ ਕਿ ਕਿਸ ਤਰ੍ਹਾਂ ਅਸੀਂ ਚੁੰਨੀ ਦੇ ਇੱਕ ਸਾਈਡ ਨੂੰ ਪਹਿਲਾਂ ਅੰਦਰ ਵਾਲੀ ਸਾਈਡ ਬਿਠਾਇਆ ਤੇ ਦੂਸਰੀ ਨੂੰ ਉਹਦੇ ਉੱਪਰ ਰੱਖ ਕੇ ਆਪਣੇ ਕੋਰਨਰ ਨੂੰ ਪਰਫੈਕਟਲੀ ਬਣਾ ਲਿਆ ਹੈ, ਜਿਸ ਨਾਲ ਸਾਨੂੰ ਕੋਈ ਵੀ ਦਿੱਕਤ ਨਹੀਂ ਆਈ ਤੇ ਅਸੀਂ ਪਰਫੈਕਟਲੀ ਮੋੜ ਸਕਦੇ ਹਾਂ ਇਹਨੂੰ। ਪਹਿਲਾਂ ਅਸੀਂ ਇਹਦੇ ਕੋਰਨਰ 'ਤੇ ਸਿਲਾਈ ਲਗਾਵਾਂਗੇ, ਇਹਨੂੰ ਵਿਛਾ ਕੇ ਪ੍ਰੋਪਰ ਸੈੱਟ ਕਰ ਲਵਾਂਗੇ, ਇਹਨੂੰ ਪ੍ਰੋਪਰ ਬੰਦ ਕਰ ਦੇਵਾਂਗੇ। ਇਸੇ ਤਰ੍ਹਾਂ ਅਸੀਂ ਆਪਣੀ ਦੂਸਰੀ ਸਾਈਡ ਨੂੰ ਵੀ ਪ੍ਰੋਪਰ ਸਿਲਾਈ ਲਗਾਉਂਦੇ ਹੋਏ ਆਰਾਮ ਨਾਲ ਵਿਛਾਉਂਦੇ ਹੋਏ ਚੁੰਨੀ ਨੂੰ ਅੱਗੇ ਲੈ ਕੇ ਜਾਵਾਂਗੇ ਕੋਰਨਰ ਤੱਕ। ਅਸੀਂ ਇੱਥੇ ਧਿਆਨ ਵਿੱਚ ਰੱਖਣਾ ਕਿ ਜਿਹੜਾ ਸਾਡਾ ਦੁਪੱਟਾ ਹੈ ਉਹਦੇ ਕੱਪੜੇ ਨੂੰ ਪ੍ਰੋਪਰ ਉਹਦੇ ਨੀਚੋਂ ਵੱਟ ਕੱਢ ਕੇ ਲੈਸ ਨੂੰ ਵਿਛਾ ਕੇ ਸੈੱਟ ਕਰਕੇ ਉਹਦੇ ਉੱਪਰ ਸਿਲਾਈ ਲਗਾਉਣੀ ਹੈ। ਸਿਲਾਈ ਲਗਾਉਂਦੇ ਹੋਏ ਬਿਲਕੁਲ ਅੱਗੇ ਕੋਰਨਰ 'ਤੇ ਪਹੁੰਚ ਕੇ ਅਸੀਂ ਪਹਿਲੇ ਲੈਸ ਨੂੰ ਨੀਚੇ ਰੱਖ ਕੇ ਦੂਸਰੇ ਵਾਲੇ ਕੋਰਨਰ ਨੂੰ ਉੱਪਰ ਵਿਛਾ ਕੇ ਕੋਰਨਰ ਨੂੰ ਬਿਲਕੁਲ ਬੰਦ ਕਰ ਦੇਣਾ ਤੇ ਉਸੇ ਤਰ੍ਹਾਂ ਅਸੀਂ ਆਪਣੇ ਦੂਜੇ ਪਾਸੇ ਵੀ ਸਿਲਾਈ ਲਗਾਵਾਂਗੇ। ਇਸੇ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਸਾਡੇ ਜਿਹੜੇ ਦੁਪੱਟਾ ਹੈ ਉਹਦੇ ਉੱਪਰ ਲੈਸ ਦੇ ਕੋਰਨਰ ਕਿੰਨੇ ਪਰਫੈਕਟਲੀ ਬੈਠਦੇ ਹਨ ਤੇ ਬਿਨਾਂ ਕਿਸੇ ਪਰੇਸ਼ਾਨੀ ਤੋਂ ਅਸੀਂ ਇਸ ਨੂੰ ਸਿਲਾਈ ਲਗਾ ਸਕਦੇ ਹਾਂ। ਇਸ ਤਰ੍ਹਾਂ ਕਰਨ ਨਾਲ ਸਾਡੀ ਲੈਸ ਦੇ ਵਿੱਚ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਆਉਂਦੀ ਤੇ ਸਾਡੀ ਲੈਸ ਬਹੁਤ ਹੀ ਜ਼ਿਆਦਾ ਸਾਫ਼ ਤਰੀਕੇ ਨਾਲ ਲੱਗਦੀ ਹੈ। Should I be waiting? Feels like I've had too much of drama, but I'm not ready to give in. ਇਸੇ ਤਰ੍ਹਾਂ ਕਰਦੇ ਹੋਏ ਅਸੀਂ ਹੁਣ ਇਸ ਦੇ ਐਂਡ ਵਾਲੇ ਕੋਰਨਰ 'ਤੇ ਲਿਜਾ ਕੇ ਆਪਣੀ ਜਿਹੜੀ ਲੈਸ ਹੈ ਉਹਨੂੰ ਪਹਿਲਾਂ ਤਿਰਛਾ ਕੱਟ ਲਵਾਂਗੇ ਤੇ ਉਹਨੂੰ ਅੰਦਰ ਵੱਲ ਨੂੰ ਫੋਲਡ ਕਰਕੇ ਪ੍ਰੋਪਰ ਬਿਠਾ ਕੇ ਉਹਦੇ ਉੱਪਰ ਅਸੀਂ
ਸਿਲਾਈ ਲਗਾ ਦੇਵਾਂਗੇ। ਤੁਸੀਂ ਵੇਖ ਸਕਦੇ ਹੋ ਕਿ ਸਾਡਾ ਜਿਹੜਾ ਲਾਸਟ ਕੋਰਨਰ ਜਿਹੜਾ ਅਸੀਂ ਕੱਚਾ ਛੱਡਿਆ ਸੀ ਉਹ ਵੀ ਇੱਕਦਮ ਪਰਫੈਕਟਲੀ ਬੈਠ ਗਿਆ ਹੈ। ਇਸ ਤਰ੍ਹਾਂ ਅਸੀਂ ਆਪਣੇ ਦੁਪੱਟੇ ਉੱਪਰ ਪ੍ਰੋਪਰ ਤੇ ਬਹੁਤ ਹੀ ਸਾਫ਼ ਤਰੀਕੇ ਨਾਲ ਤੇ ਆਸਾਨੀ ਨਾਲ ਲੈਸ ਲਗਾ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਾਡੇ ਜਿਹੜੇ ਦੁਪੱਟੇ ਦੇ ਕੋਰਨਰਸ ਨੇ ਤੇ ਲੈਸ ਦੇ ਵਿੱਚ ਕਿੰਨੀ ਫਿਨਿਸ਼ਿੰਗ ਆ ਤੇ ਇਹਦੇ ਕੋਰਨਰਸ ਵੀ ਇੱਕਦਮ ਪਰਫੈਕਟਲੀ ਬੈਠੇ ਹੋਏ ਨੇ। ਤੇ ਇਸ ਤਰੀਕੇ ਨਾਲ ਲੈਸ ਲਗਾ ਕੇ ਤੁਸੀਂ ਆਪਣੇ ਦੁਪੱਟੇ ਨੂੰ ਬਿਨਾਂ ਕਿਸੇ ਪਰੇਸ਼ਾਨੀ ਤੋਂ ਸਜਾ ਸਕਦੇ ਹੋ ਤੇ ਬਹੁਤ ਹੀ ਸੋਹਣੀ ਲੁੱਕ ਦੇ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕਸ ਫॉर ਵਾਚਿੰਗ।